बाकी मेरे ब्राह्मण कुट दे क्यों मादरी कुट दे डरता करता के कुट दे मैनु मैं पिडू ने कुटिया मार मारिया मैं बहुत कुटिया कोशिश नहीं की है नहीं सांभिया मैं धोखा दे मैं सांभिया नहीं उन्होंने बिलकुल मैं सांभिया नहीं जूस के नागे भी हाँ भी सानू इन्हों लैके जा दो पहले कहते नहीं लैके जाएंगे क्योंकि वो की प्रॉब्लम से जोड़ी इन्हों की जमीन आँदी सी उन्होंने नाम करा ली सी तो हूँ उन्होंने ऐ सी भी जे लैके जाते हैं तो प्रॉब्लम्स आनगे ज कुछ होर आनगे इन्होंने पूछा भी तुम रोटी किन्नी बार खाते सी कहते एक बार खाता सी वह भी की कहना भी दो दिन बाद या तीन दिन बाद दे देंगे वह रीजन ये बिकॉज ये पैरालाइज हो गए हूँ तो टॉयलेट से भी जब सारा कुछ बिच करते पास आउट बिच करते तो वो इन्नी प्रॉब्लम मानते भी इन्होंने चक्कन या होर करन अलकत मन लग गए तो इन वह वजह करके एक टाइम रोटी होनी होर ये मैंने बहुत कहते भी रहे भी मैं पुलिस स्टेशन लै जा मैं नहीं पहले मैं थोड़ा इलाज कराऊंगा भी आप उत्थे चलांगे भी फिर उत्थे हुण अज भी इन्हां दी मेडिसिन सवेरे डॉक्टर आया तो दो टाइम इन्हां नूं चैकअप हो रहा है तो असा उन्हां तों तूंबा लता ईवन के एक इन्हां दा फोन सी वह भी नहीं उन्होंने दत्ता दत्ता तो सारे नंबर कंटैक्ट डिलीट करके दते ने परिवार वालों मिलन आए थे बट जो मिलन आते हैं इन्हां दा बीपी बहुत ज़्यादा हाई चले जाता है बिकॉज ये रोन लग जाते हैं अमी डर रखदा मैं भी डर रखदा फिर मैं दोबारा ठीक होकर तुम्बा बजाऊंगा सत श्री अकाल एन आर आई पंजाबी टीवी दे नाल जुड़े तुसी मैं हिमनप्रीत कौर स्वागत करती हाँ उम्मीद करती हाँ ठीक ठाक होंगे साडा मकसद हुंदा अक्सर के पंजाबी पुराने थम कलाकारां नाल तुहानू मिलाउण दा तुहाडे नाल रूबरू करवाउण दा पिछले जो एक वीडियो लैके आए थे चतर सिंह परवाना जी की काफ़ी हिट गाने दिते ने पर जोड़े आर्थिक जोड़े उन्होंने हालात ने बड़े जोड़े मैं कहूँगी पंजाबी दे विच जे मैं गल करा तो बहुत माड़े ने जे मैं अज की गल करा अज की वीडियो बड़ी खास होने वाली है बड़े पंजाबी कलाकार ने जोड़े रह चुके ने निर्मल तुरीए जी साढ़े दे नाल होणगे मैं कहनी हूँ जिन्होंने तूंबे वाले बाबे तो जी पछाण पंजाबी इंडस्ट्री के जो मैं कह बॉलीवुड इंडस्ट्री के कह कोई ऐसा देश नहीं छड़िया जिथे शो ना लाए हो ज़्यादा के कनवर गरियाल जी के नाल हुंदे सी तूंबे वाला बापू बड़ा मशहूर रहे ने गलबात करांगे इस समय कित्थे मौजूद हाँ वह भी दसांगे पहला गल कर लिए भी अज हालात की आए ने भी जिहड़ा बीमारी ने इन्ना झंझोड़ लिया आ भी अज बैड ते पए ने सत श्री अकाल जी ठीक ठाक हो बेटा ठीक है बाकी मेरे भरा मैं कुट दे क्यों मादरी कुट दे डरता करता डर के कुट दे मैं बाद कुट दे डा के मादरी कुट दे मैं अच्छा एक आप कहने भी पंजाब दे मतलब जिहड़े कलाकार ने थम मन्ने जांदे ने पर तुसी इन्नियां कंट्रियां घूम के तो कितने ना कितने मन नूं दुख नहीं हुंदा भी अज कि हालातों के विचों दुख हुंदा बहुत ज़्यादा इतों ज़्यादा दुख हुंदा ये तो वखरा मेरे भरावान मेरे इलाज नहीं करवाया कोई भी मेरा पूछा नहीं मेरे हाल कोई पूछा नहीं भरावान मेरे ना मैं गल जरूर दसना चाहूँगी दर्शकों को भी इस समय असी बिरध आश्रम के मौजूद हाँ कराचो के ऐसे की हालात आए सारी उम्र बंदा कमाई करता आ सारी उम्र अपने बच्चों पालदा आ पर जब बच्चों वाल तकन की उम्र आँदी है उन्होंने वालों सहायता लैन की जी उम्र आँदी है तो कितने ना कितने बच्चे ने जोड़े हाथ खड़े कर जाते हैं अच्छा जो मैं गल कर ला परिवार के कौन कौन है परिवार के मेरे भतीजा मेरा भाई एक मेरा बेटा जिंदर एक मेरी भैन है मेरिया हाँ तो फिर उन्होंने तो सामभण की कोशिश नहीं की है नहीं सामभिया मैं धोखा तो दिया उन्होंने मैं मैं सामभिया नहीं उन्होंने बिल्कुल मैं सामभिया नहीं कुछ
ਫਿਰ ਕਿਤੇ ਮਨ ਦੇ ਵਿੱਚ ਇੱਦਾਂ ਨਹੀਂ ਆਉਂਦਾ ਵੀ ਜੇ ਮੇਰੇ ਆਪ ਦੇ ਬੱਚੇ ਹੁੰਦੇ ਕਿਤੇ ਨਾ ਕਿਤੇ ਵੀ ਉਹ ਮੈਨੂੰ ਸਾਂਭਦੇ ਤਾਂ ਦਿਨ ਜਿਹੜੇ ਸੀ ਹੋਰ ਹੋਣੇ ਸੀ? ਨਾ, ਉਹ ਮੇਰੇ ਭਰਾ ਜਿਹੜਾ ਤਾਰਾ ਹਰਾਮੀ ਹੈ, ਜਮਾਂ ਪੀਲੂ ਹਰਾਮੀ। ਪਰ ਅਕਸਰ ਕੀ ਜੇ ਦੇਖਿਆ ਜਾਵੇ ਸਾਰੀ ਉਮਰ ਬੰਦਾ ਕਮਾਉਂਦਾ ਆ, ਪਰ ਜਦ ਉਮਰ ਇੱਦਾਂ ਦੀ ਆ ਜਾਂਦੀ ਹੈ, ਕਹਿੰਦੇ ਬਚਪਨ ਵਰਗੀ ਉਮਰ ਜਿਹੜੀ ਬੁਢਾਪੇ ਦੇ ਵਿੱਚ ਆ ਜਾਂਦੀ ਹੈ, ਉਸ ਸਮੇਂ ਸਾਰੇ ਹੱਥ ਖੜੇ ਕਰ ਜਾਂਦੇ ਨੇ। ਸਾਡੇ ਨਾਲ ਇਸ ਬਿਰਧ ਆਸ਼ਰਮ ਦੇ ਓਨਰ ਹੋਣਗੇ ਸ਼ਿਵਦੀਪ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਉਹ ਉਹਨਾਂ ਨੂੰ ਇੱਥੇ ਲਿਆਉਣ ਵਾਲੇ ਸੀਗੇ। ਸਤਿ ਸ਼੍ਰੀ ਅਕਾਲ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਛਾ ਜੀ, ਮੈਂ ਗੱਲ ਕਰਾਂ ਵੀ ਇਹ ਤੁਹਾਨੂੰ ਕਿਸ ਹਾਲਾਤ ਦੇ ਵਿੱਚ ਮਿਲੇ ਸੀਗੇ? ਜਿਸ ਦਿਨ ਮੈਂ ਉਰੇ ਡੇਰਾ ਉੱਥੇ ਮੱਥਾ ਟੇਕਣ ਗਿਆ ਸੀ, ਉੱਥੇ ਇੱਕ ਸ਼ਰਧਾਲੂ ਬੈਠੀ ਸੀ, ਉਹਨਾਂ ਨੇ ਦੱਸਿਆ ਵੀ ਐਵੇਂ ਐਵੇਂ ਕਰਕੇ ਬਾਬਾ ਜੀ ਨੇ ਵੀ ਉਹਨਾਂ ਦੀ ਹਾਲਤ ਕੁਛ ਠੀਕ ਨਹੀਂ। ਉਹਨਾਂ ਨੂੰ ਕਾਲ ਕਰਦੇ ਹੁੰਦੇ ਸੀ, ਇਹ ਉਹ ਵੀ ਮਿਊਜ਼ਿਕ ਇੰਡਸਟਰੀ ਤੋਂ ਬਿਲੋਂਗ ਕਰਦੇ ਨੇ, ਅਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਇੱਦਾਂ ਇੱਦਾਂ ਕਰਕੇ ਵੀ ਕੁਛ ਉਹਨਾਂ ਨੂੰ ਪ੍ਰੋਬਲਮਸ ਨੇ ਅਤੇ ਵੀ ਆਪਾਂ ਜਾ ਕੇ ਉਹਨਾਂ ਨੂੰ ਲੈ ਆਈਏ। ਤਾਂ ਜਦੋਂ ਅਸੀਂ ਉੱਥੇ ਗਏ ਤਾਂ ਕਾਫੀ 2-2.5 ਘੰਟੇ ਸਾਨੂੰ ਇਹਨਾਂ ਦੀ ਫੈਮਿਲੀ ਨਾਲ ਜੂਝਦੇ ਲੰਘੇ ਵੀ ਹਾਂ ਵੀ ਸਾਨੂੰ ਇਹਨਾਂ ਨੂੰ ਲੈ ਕੇ ਜਾਣ ਦਿਉ। ਪਹਿਲਾਂ ਕਹਿੰਦੇ ਨਹੀਂ ਲੈ ਕੇ ਜਾਣ ਦਾਂਗੇ, ਕਿਉਂਕਿ ਉਹਦੇ ਵਿੱਚ ਕੀ ਪ੍ਰੋਬਲਮ ਸੀ, ਜਿਹੜੀ ਇਹਨਾਂ ਦੀ ਜ਼ਮੀਨ ਆਉਂਦੀ ਸੀ ਉਹਨਾਂ ਨੇ ਨਾਮ ਕਰਾ ਲਈ ਸੀ, ਅਤੇ ਹੁਣ ਉਹਨਾਂ ਨੂੰ ਐਂ ਸੀ ਵੀ ਜੇ ਲੈ ਕੇ ਜਾਂਦੇ ਨੇ ਤਾਂ ਪ੍ਰੋਬਲਮਸ ਆਉਣਗੇ ਜਾਂ ਕੁਛ ਹੋਰ ਆਉਣਗੀਆਂ। ਫਿਰ ਉਹ ਤੋਂ ਬਾਅਦ ਅਸੀਂ ਥੋੜ੍ਹੇ ਟਾਈਮ ਬਾਅਦ ਚਲੋ ਇਹਨਾਂ ਨੂੰ ਉਹਨਾਂ ਨੂੰ ਕਨਵਿੰਸ ਕਰਕੇ ਉਰੇ ਲਿਆਏ। ਰਾਸਤੇ 'ਚ ਆਉਂਦੇ ਆਉਂਦੇ ਹੀ ਰੋਣ ਲੱਗ ਗਏ ਸੀ, ਅਤੇ ਇਹਨਾਂ ਨੇ ਜਿਵੇਂ ਰਾਸਤੇ 'ਚ ਆਉਂਦੇ ਆਉਂਦੇ ਸਾਨੂੰ ਸਾਰੇ ਗੱਲਾਂ ਦੱਸਣ ਲੱਗ ਗਏ ਵੀ ਉਹ ਮੈਨੂੰ ਕੁੱਟਦੇ ਸੀ, ਉਹ ਮਾਰਦੇ ਸੀ, ਪਰ ਉਹ ਸ਼ੋਅ ਐਂ ਕਰਦੇ ਸੀ ਅਸੀਂ ਬਹੁਤ ਕੇਅਰ ਕਰਦੇ ਹਾਂ, ਪਰ ਕੁਛ ਹੋਰ ਸੀ ਵੀ ਉਹ ਬਹੁਤ ਕੁੱਟਦੇ ਸੀ ਜਾਂ ਕਿੱਦਾਂ ਵੀ, ਕਿਉਂਕਿ ਹੁਣ ਵੀ ਬਹੁਤ ਡਰੇ ਹੋਏ ਨੇ, ਉਦੋਂ ਵੀ ਬਹੁਤ ਡਰੇ ਹੋਏ ਸੀ ਜਦੋਂ ਆਏ ਸੀ। ਤਾਂ ਮੈਂਟਲੀ ਤੌਰ 'ਤੇ ਠੀਕ ਨੇ? ਹੁਣ ਠੀਕ ਨੇ, ਹੁਣ ਬਹੁਤ ਫਰਕ ਆ ਪਹਿਲਾਂ ਨਾਲ। ਉਸ ਟਾਈਮ ਇਹਨਾਂ ਦੀ 1 ਵੀਕ ਦੀ ਮੈਡੀਸਨ ਬੰਦ ਸੀ, ਪਹਿਲਾਂ ਅਸੀਂ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਦਵਾਈ ਕਦੋਂ ਖਾਧੀ, ਅਤੇ ਈਵਨ ਕਿ ਇੰਨਾ ਕੁ ਦੁੱਖ ਹੁੰਦਾ ਜਦੋਂ ਅਸੀਂ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਰੋਟੀ ਕਿੰਨੀ ਵਾਰ ਖਾਂਦੇ ਸੀ, ਉਹ ਕਹਿੰਦੇ 1 ਵਾਰ ਖਾਂਦਾ ਸੀ, ਉਹ ਵੀ ਕੀ ਕਹਿਣਾ ਵੀ 2 ਦਿਨਾਂ ਬਾਅਦ ਜਾਂ 3 ਦਿਨਾਂ ਬਾਅਦ ਉਹ ਦੇ ਦਿੰਦੇ। ਉਹਦਾ ਰੀਜ਼ਨ ਇਹ ਸੀ ਬਿਕੋਜ਼ ਇਹ ਪੈਰਾਲਾਈਜ਼ ਹੋ ਗਏ ਹੁਣ, ਅਤੇ ਟੋਇਲਟ 'ਤੇ ਵੀ ਜਿਵੇਂ ਸਾਰਾ ਕੁਛ ਵਿੱਚ ਕਰਦੇ ਸੀ, ਪਾਸ ਆਊਟ ਵਿੱਚ ਕਰਦੇ ਸੀ, ਅਤੇ ਉਹ ਇੰਨੀ ਕੁ ਪ੍ਰੋਬਲਮ ਮੰਨਦੇ ਸੀ ਵੀ ਇਹਨਾਂ ਨੂੰ ਚੱਕਣ ਨੂੰ ਜਾਂ ਹੋਰ ਕਰਨ ਨੂੰ ਅਲਕਤ ਮੰਨਣ ਲੱਗ ਗਏ ਸੀ, ਅਤੇ ਉਹ ਵਜ੍ਹਾ ਕਰਕੇ 1 ਟਾਈਮ ਰੋਟੀ ਹੋਣੀ। ਹੋਰ ਇਹ ਇਹਨਾਂ ਦੀ ਆਪਦੀਆਂ ਮੂੰਹੋਂ ਕਹੀਆਂ ਹੋਈਆਂ ਗੱਲਾਂ ਨੇ ਜੀ, ਵੀਡੀਓ ਇਹਨਾਂ ਨੇ ਸਾਨੂੰ ਦੱਸੀਆਂ ਨੇ ਵੀ ਮੇਰੇ ਨਾਲ ਇਹ ਕਰਦੇ ਸੀ, ਉਹ ਵੀ ਗੱਡੀ 'ਚ ਆਉਂਦੇ ਆਉਂਦੀ ਦੱਸਦੀਆਂ ਸੀ ਵੀ ਜਦੋਂ ਅਸੀਂ ਤੁਸੀਂ ਐਂ ਲਾ ਲਓ ਇਹਨਾਂ ਦੇ ਪਿੰਡ ਤੋਂ 10 ਕਿਲੋਮੀਟਰ ਦੂਰ ਗਏ, ਇਹਨਾਂ ਨੇ ਸਾਰਾ ਕੁਛ ਸਾਨੂੰ ਵੀ ਆਪ ਹੀ ਦੱਸਤਾ ਵੀ ਇਹ ਮੇਰੇ ਨਾਲ ਕਰਦੇ ਰਹੇ ਨੇ। ਇਹ ਮੈਨੂੰ ਬਹੁਤ ਕਹਿੰਦੇ ਵੀ ਰਹੇ ਵੀ ਮੈਨੂੰ ਪੁਲਿਸ ਸਟੇਸ਼ਨ ਲੈ ਜਾ, ਮੈਂ ਕਿਹਾ ਨਹੀਂ, ਪਹਿਲਾਂ ਮੈਂ ਥੋੜ੍ਹਾ ਇਲਾਜ ਕਰਾਊਂਗਾ ਵੀ ਆਪਾਂ ਉੱਥੇ ਚੱਲਾਂਗੇ ਵੀ। ਫਿਰ ਉੱਥੇ ਹੁਣ ਅੱਜ ਵੀ ਇਹਨਾਂ ਦੀ ਮੈਡੀਸਨ, ਸਵੇਰੇ ਡਾਕਟਰ ਆਇਆ ਅਤੇ 2 ਟਾਈਮ ਇਹਨਾਂ ਨੂੰ ਚੈੱਕਅਪ ਹੋ ਰਿਹਾ, ਅਤੇ ਖਾਣਾ 3 ਟਾਈਮ ਮਿਲ ਰਿਹਾ, ਫਰੂਟਸ ਮਿਲ ਰਹੇ ਵੀ ਇਹਨਾਂ ਦੀ ਸਿਹਤ 'ਚ ਬਹੁਤ ਫਰਕ ਹੈ। ਪਹਿਲਾਂ ਦੀਆਂ ਪਿਕਸ ਸ਼ਾਇਦ ਮੇਰੇ ਕੋਲ ਪਈਆਂ ਹੋਣਗੀਆਂ, ਜੇ ਉਹ ਅਤੇ ਹੁਣ ਵਾਲੀਆਂ ਪਿਕਸ ਆਪਾਂ ਰਿਲੇਟ ਕਰੀਏ ਤਾਂ ਰਿਪੋਰਟਸ ਵੀ ਰਿਲੇਟ ਕਰੀਏ ਤਾਂ ਬਹੁਤ ਜ਼ਿਆਦਾ ਵੀ ਇਹਨਾਂ ਦਾ ਸੁਧਾਰ ਹੋ ਰਿਹਾ। ਮੇ ਬੀ ਅਸੀਂ ਜਲਦ ਤੋਂ ਜਲਦ ਇਹਨਾਂ ਨੂੰ ਠੀਕ ਕਰਕੇ ਫਿਰ ਤੂੰਬਾ ਵਜਾਉਣ ਲਾਵਾਂਗੇ ਵੀ ਉਮੀਦ ਹੈ ਸਾਡੀ, ਅਤੇ ਅਸੀਂ ਕਰਾਂਗੇ ਵੀ। ਅਸੀਂ ਬਹੁਤ ਮਿਹਨਤ ਵੀ ਕਰ ਰਹੇ ਹਾਂ ਉਹ ਚੀਜ਼ 'ਤੇ ਵੀ ਇਹ ਜਿਹੜਾ ਤੂੰਬਾ ਇਹ ਆਪਦੇ ਕੋਲ ਰੱਖਦੇ ਨੇ, ਵਜਾ ਕੇ ਵੀ ਦਿਖਾ ਦੇਣਗੇ ਥੋੜ੍ਹਾ ਜਿਹਾ। ਇਹਨਾਂ ਨੇ ਦੱਸਿਆ ਵੀ ਸੀ ਪਹਿਲਾਂ ਵੀ ਸ਼ਾਇਦ ਤੁਸੀਂ ਸਿੱਖਦੇ ਹੋ ਇਹਨਾਂ ਤੋਂ, ਅਤੇ ਉਹ ਲਾਈਕ ਦੇਖੋ ਇਹ ਮੇਰਾ ਨੀ ਕਰਿਆ ਵੀ ਤੁਸੀਂ ਉਹਨਾਂ ਦਾ ਕਿਉਂ ਸੋਚਦੇ ਹੋ। ਫਿਰ ਅਸੀਂ ਵੀ ਜਿਵੇਂ ਵੀ ਅਸੀਂ ਸੋਚਿਆ ਵੀ ਠੀਕ ਹੈ ਵੀ ਜਦੋਂ ਜਿਵੇਂ ਕਹਿ ਰਹੇ ਨੇ ਵੀ ਉਵੇਂ ਠੀਕ ਹੈ ਵੀ ਅਸੀਂ ਫਿਰ ਉਹ ਚੀਜ਼ ਨੂੰ ਉਹ ਕਰਿਆ। ਫਿਰ ਮਾਸਾ ਉਹਨਾਂ ਤੋਂ ਤੂੰਬਾ ਲਿੱਤਾ, ਈਵਨ ਕਿ ਇੱਕ ਇਹਨਾਂ ਦਾ ਫੋਨ ਸੀ ਉਹ ਵੀ ਨੇ ਉਹਨਾਂ ਨੇ ਦਿੱਤਾ ਤਾਂ ਸਾਰੇ ਨੰਬਰ ਕੰਟੈਕਟ ਡਿਲੀਟ ਕਰਕੇ ਦਿੱਤੇ ਨੇ। ਅਤੇ ਵੀ ਇਹਨਾਂ ਨੂੰ ਜਿਵੇਂ ਇਸ ਹਾਲਾਤ ਦੇ ਵਿੱਚ ਇਹ ਨੇ, ਇਹਨਾਂ ਨੂੰ ਪਰਿਵਾਰ ਵੱਲੋਂ ਕੋਈ ਮਿਲਣ ਆਉਂਦਾ? ਪਰਿਵਾਰ ਵੱਲੋਂ ਮਿਲਣ ਆਏ ਸੀ, ਬਟ ਜਦੋਂ ਉਹ ਮਿਲਣ ਆਉਂਦੇ ਨੇ ਇਹਨਾਂ ਦਾ BP ਬਹੁਤ ਜ਼ਿਆਦਾ ਹਾਈ ਚਲੇ ਜਾਂਦਾ ਬਿਕੋਜ਼ ਇਹ ਰੋਣ ਲੱਗ ਜਾਂਦੇ ਨੇ, ਵੀਡੀਓਜ਼ ਵੀ ਨੇ। ਅਤੇ ਇਹ ਉਹ ਲੈਣ ਆਏ ਸੀ, ਉਹਨਾਂ ਨੇ ਸੈਕਿੰਡ ਡੇ ਜਦੋਂ ਨਿਊਜ਼ ਪੇਪਰਸ ਦੇ ਵਿੱਚ ਖਬਰ ਆ ਗਈ ਤਾਂ ਆਈ ਵਾਜ਼ ਆਊਟ ਆਫ ਸਟੇਸ਼ਨ, ਅਤੇ ਉਹਨਾਂ ਨੇ ਕਾਲਸ ਕਰਨੀਆਂ ਸ਼ੁਰੂ ਕਰਤੀਆਂ ਵੀ ਹਾਂ ਸਾਨੂੰ ਮਿਲੋ, ਅਤੇ ਵੀ ਤੁਸੀਂ ਕਿਹਾ ਸੀ ਵੀ ਨਿਊਜ਼ ਨਹੀਂ ਲੱਗੂਗੀ ਅਤੇ ਕਿਉਂ ਲੱਗੀ ਹੈ ਇੱਦਾਂ ਐਂਡ ਆਲ ਇਹ ਵੋ। ਫਿਰ ਉਹ ਤੋਂ ਬਾਅਦ ਚਲੋ ਉਹਨਾਂ ਨੂੰ ਕਿਹਾ ਵੀ ਅਸੀਂ ਤਾਂ ਸੇਵਾ ਹੀ ਕਰਨੀ ਹੈ ਵੀ ਸਾਨੂੰ ਕੋਈ ਐਂ ਨਹੀਂ ਹੈਗਾ ਕੋਈ ਸਟਾਰ ਨੇ ਵੀ ਇਹਨਾਂ ਦੀ ਸੇਵਾ ਕਰਨੀ ਹੈ, ਬਿਕੋਜ਼ ਅਸੀਂ ਉਹ ਲੋਕਾਂ ਨੂੰ ਵੀ ਲੈ ਕੇ ਆਏ ਹੋਏ ਹਾਂ ਜਿਹੜੇ ਰੋਡਸ 'ਤੇ ਪਏ ਨੇ। ਅਤੇ ਉਹ ਤੋਂ ਬਾਅਦ ਅਸੀਂ ਉਹਨਾਂ ਨਾਲ ਡਿਸਕਸ ਕੀਤਾ ਵੀ ਤੁਸੀਂ ਆ ਕੇ ਲੈ ਜਾਓ, ਬਟ ਇੰਨਾ ਉਹ ਇੰਨਾ ਕੁ ਰੋਣ ਲੱਗ ਗਏ ਸੀ ਇਹ ਕਹਿੰਦੇ ਮੈਂ ਜਾਣਾ ਨਹੀਂ ਹੈ ਮੈਨੂੰ ਮਾਰ ਦੇਣਗੇ, ਅਤੇ ਉਹ ਵੀਡੀਓਜ਼ ਵੀ ਨੇ ਸਭ ਕੁਛ ਹੈ। ਫਿਰ ਇਹਨਾਂ ਨੇ ਕਿਹਾ ਵੀ ਮੈਨੂੰ ਬਸ ਉਰੇ ਰੱਖ ਲਓ ਵੀ ਮੈਂ ਇਹੀ ਰਿਕੁਐਸਟ ਕਰਦਾ। ਉਹ ਤੋਂ ਬਾਅਦ ਅਸੀਂ ਉਹਨਾਂ ਨੂੰ ਕਹਿਤਾ ਵੀ ਅਸੀਂ ਭੇਜ ਦੇਣੀ ਵੀ ਕੁਛ ਵੀ ਹੋ ਜਾਵੇ ਵੀ ਤੁਸੀਂ ਹੁਣ ਕੁਛ ਵੀ ਕਰ ਲਓ ਵੀ ਅਸੀਂ ਇਹਨਾਂ ਨੂੰ ਨਹੀਂ ਭੇਜਾਂਗੇ ਉਰੋਂ। ਨਿਰਮਲ ਜੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅੱਛਾ, ਕਿਸ ਇੱਕ ਟਾਈਮ ਤੂੰ ਤਾਂ ਪੂਰੀ ਸਿਖਰਾਂ 'ਤੇ ਹੁੰਦੀ ਸੀਗੀ,
ਤੇ ਅੱਜ ਨੇ ਜਿਹੜੇ ਮੈਂ ਕਹਿੰਦੀ ਹਾਂ ਬਿਮਾਰੀ ਨੇ ਝੰਜੋੜਤਾ, ਹੁਣ ਉਮੀਦ ਰੱਖਦੇ ਹੋ ਵੀ ਹਾਂ ਮੈਂ ਠੀਕ ਹੋ ਕੇ ਦੁਬਾਰਾ ਜਿਹੜਾ ਹੈ ਤੁੰਬਾ ਸਟੇਜ ਤੇ ਵਜਾਉਂਗਾ? ਉਮੀਦ ਰੱਖਦਾ ਮੈਂ ਸਕਦਾ, ਫਿਰ ਮੈਂ ਦੁਬਾਰਾ ਠੀਕ ਹੋ ਕੇ ਤੁੰਬਾ ਵਜਾਉਂਗਾ। ਹੁਣ ਤੱਕ ਵੈਸੇ ਚਲੋ ਗਿਣਤੀ ਤਾਂ ਨਹੀਂ ਹੋਣੀ, ਕਿੰਨੀਆਂ ਕੰਟਰੀਜ਼ ਦੇ ਵਿੱਚ, ਕਿੰਨੇ ਦੇਸ਼ਾਂ ਦੇ ਵਿੱਚ ਜਿਹੜਾ ਤੁਸੀਂ ਜਾਇਆ ਹੈ? ਪੰਜ ਦੇਸ਼ਾਂ ਗਿਆ ਮੈਂ। ਤੇ ਕਨਵਰ ਗਰਿਆਲ ਜੀ ਦੇ ਨਾਲ ਤੁੰਬੇ ਵਾਲਾ ਬਾਪੂ ਬਹੁਤ ਮਸ਼ਹੂਰ ਹੁੰਦਾ ਸੀਗਾ, ਤੇ ਕਨਵਰ ਗਰਿਆਲ ਜੀ ਨੇ ਕਦੇ ਤੁਹਾਨੂੰ ਮਿਲਣ ਦੀ ਕੋਸ਼ਿਸ਼ ਕੀਤੀ ਹੈ? ਉਹ ਲਾਡੀ ਆਇਆ ਸੀ। ਹਾਂ, ਅੱਛਾ, ਲਾਡੀ ਮੈਨੂੰ ਮੇਰਾ ਸਾਥ ਦਿੰਦਾ, ਲਾਡੀ ਕਨਵਰ ਭਰਾ ਸਾਥ ਦਿੰਦਾ ਮੇਰਾ, ਲਾਡੀ ਸਾਥ ਦਿੰਦਾ ਮੇਰਾ। ਅੱਛਾ, ਫਿਰ ਹੁਣ ਤੁੰਬਾ ਵਜਾ ਕੇ ਦਿਖਾ ਦਿਓ, ਦਰਸ਼ਕ ਦੇਖ ਰਹੇ ਹੋਣਗੇ, ਗਾ ਵੀ ਲੈਂਦੇ ਹੋ? ਸਾਡੇ ਨਾਲ ਮੈਮ ਵੀ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੈਮ ਪਹਿਲਾਂ ਗੱਲ ਕਰ ਰਹੇ ਸੀਗੇ ਹੈ ਨਾ, ਜਦ ਆਪਾਂ ਤੁਹਾਨੂੰ ਬੇਟੀ ਬੇਟੀ ਕਹਿ ਕੇ ਪੁਕਾਰ ਰਹੇ ਸੀਗੇ ਵੀ ਮੇਰੀ ਬੇਟੀ ਮੇਰੀ ਬੇਟੀ, ਫਿਰ ਇੱਕ ਮੈਂ ਕਹੂੰਗੀ ਵੀ ਬੇਟੀ ਦੀ ਜਿਹੜੇ ਬੇਟੀ ਦੇ ਫਰਜ਼ ਹੁੰਦੇ ਨੇ ਉਹ ਸ਼ਾਇਦ ਤੁਸੀਂ ਪੂਰੇ ਕਰ ਰਹੇ ਹੋ ਉਰੇ? ਬਿਲਕੁਲ ਬਿਲਕੁਲ, ਮੈਂ ਇਹਨਾਂ ਨੂੰ ਕੋਈ ਵੀ ਦੁੱਖ ਨਹੀਂ ਆਉਣ ਦਊਂਗੀ। 24 ਘੰਟੇ ਮਤਲਬ ਸਵੇਰੇ ਸ਼ਾਮ ਦੁਪਹਿਰੇ ਮੈਂ ਇਹਨਾਂ ਕੋਲ ਹੁੰਦੀ ਹਾਂ, ਇੱਕ ਆਵਾਜ਼ ਲਗਾਉਂਦੇ ਹਾਂ, ਮੈਂ ਅਕਸਰ ਇਹਨਾਂ ਕੋਲ ਜਾਂਦੀ ਰਹਿੰਦੀ ਹਾਂ, ਇਹਨਾਂ ਨੂੰ ਨਵਾਉਣਾ ਖਵਾਉਣਾ। ਸਾਡੇ ਮੈਮ ਹੋਰ ਵੀ ਨਾਲ ਹੈਲਪ ਦਿੰਦੇ ਨੇ, ਸਾਡੇ ਸਟਾਫ ਵਾਲੇ ਵੀ ਹੈਲਪ ਦਿੰਦੇ ਨੇ, ਅਤੇ ਇਹਨਾਂ ਨੂੰ ਮਤਲਬ ਪੂਰੀ ਸੈਟਿਸਫੈਕਸ਼ਨ ਆ ਮੇਰੇ ਤੋਂ, ਹਰ ਗੱਲ ਦੇ ਵਿੱਚ ਮੈਨੂੰ ਵੀ ਆਵਾਜ਼ ਮਾਰਦੇ ਨੇ, ਬੁਲਾਉਂਦੇ ਨੇ, ਅਤੇ ਖੁਸ਼ ਨੇ ਮੇਰੇ ਨਾਲ, ਹੈ ਨਾ ਬਾਬਾ ਜੀ? ਦੱਸੋ ਤੁਸੀਂ ਵੀ। ਹਾਂਜੀ, ਠੀਕ ਹੈ ਬੀਬੀ, ਮੈਂ ਖੁਸ਼ ਹਾਂ ਵਿਚਾਰੀ ਦੀ। ਅੱਛਾ, ਜੇ ਹੁਣ ਤੁਹਾਡੇ ਭਤੀਜੇ ਤੁਹਾਡਾ ਭਰਾ ਤੁਹਾਨੂੰ ਲੈਣ ਆਵੇ ਤਾਂ ਚੱਲ ਜੂਗੇ ਉਹਨਾਂ ਨਾਲ? ਮੈਨੂੰ ਮਾਰਦੇ ਕੁੱਟਦੇ ਮੈਨੂੰ ਕੁੱਟਦੇ ਮਾਰਦੇ। ਅੱਛਾ, ਨਹੀਂ ਜਾਣਾ? ਨਾ, ਮੈਂ ਜਾਂਦਾ ਨਹੀਂ। ਅੱਛਾ, ਜੇ ਉਹ ਕਹਿਣ ਵੀ ਅਸੀਂ ਤੁਹਾਡਾ ਧਿਆਨ ਰੱਖਾਂਗੇ ਤੁਹਾਡਾ ਇਲਾਜ ਕਰਾਵਾਂਗੇ, ਫਿਰ ਵੀ ਨਹੀਂ ਜਾਉਂਗੇ? ਮੈਂ ਜਾਂਦਾ ਨਹੀਂ, ਬਿਲਕੁਲ ਜਾਂਦਾ। ਦੱਸ ਰਹੇ ਸੀ ਸ਼ਿਵਦੀਪ ਹੁਣੀ ਵੀ ਉਹ ਲੈਣ ਆਏ ਸੀਗੇ, ਪਰ ਇਹਨਾਂ ਦਾ ਜਿਹੜਾ ਬੀ ਪੀ ਸੀ ਕਾਫੀ ਵੱਧ ਗਿਆ ਸੀਗਾ, ਤੇ ਫਿਰ ਉਹਨਾਂ ਨੂੰ ਤੁਸੀਂ ਕਿਹਾ ਨੀਗਾ ਵੀ ਏਦਾਂ ਤੁਸੀਂ ਮਿਲਣ ਆਉਂਦੇ ਹੋ ਵੀ ਇਹਨਾਂ ਦੀ ਵੀ ਜਿਹੜੀ ਆ ਮੈਂਟਲੀ ਅਪਸੈਟ ਹੁੰਦੇ ਨੇ? ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਵੀ ਤੁਸੀਂ ਨਾ ਆਇਆ ਕਰੋ ਜੇ ਤੁਹਾਡਾ ਮਨ ਹੀ ਨਹੀਂ ਮਿਲਦਾ ਇਹਨਾਂ ਨਾਲ, ਇੰਨੀ ਮਾਰ ਕੁੱਟ ਕੀਤੀ ਹੈ, ਤਾਰੇ ਨੇ ਕੁੱਟਿਆ ਇਹਨਾਂ ਨੂੰ ਬਹੁਤ ਬੁਰੀ ਤਰ੍ਹਾਂ, ਪੀਲੂ ਨੇ ਕੁੱਟਿਆ ਬਹੁਤ ਬੁਰੀ ਤਰ੍ਹਾਂ, ਇੰਨਾ ਮਤਲਬ ਇਹਨਾਂ ਦੀ ਹਾਲਤ ਬਹੁਤ ਮਾੜੀ ਕਰ ਰੱਖੀ ਸੀ, ਈਵਨ ਕਿ ਪੀਲੂ ਦੀ ਮਿਸਿਜ ਨੇ ਇਹਨੂੰ ਬਹੁਤ ਕੁੱਟਿਆ, ਰੋਟੀ ਤੱਕ ਨਹੀਂ ਦਿੰਦੇ ਸੀ ਇਹ, ਫਸ ਗਈਆਂ, ਮੈਨੂੰ ਪਿੱਡੂ ਨੇ ਕੁੱਟਿਆ, ਮਾਰਿਆ ਮੈਨੂੰ ਬਹੁਤ ਕੁੱਟਿਆ। ਨਹੀਂ, ਉਹ ਮਨ ਭਰਨਾ ਬਿਲਕੁਲ, ਮੈਂ ਉਹਨਾਂ ਨੂੰ ਬਿਲਕੁਲ ਨਹੀਂ ਮਿਲਣ ਦੇਵਾਂਗੀ ਜੀ। ਅੱਛਾ, ਫਿਰ ਰੋਣਾ ਨਹੀਂ ਹੈਗਾ, ਦੇਖੋ ਦਰਸ਼ਕ ਦੇਖ ਰਹੇ ਨੇ, ਸਰੋਤੇ ਅੱਜ ਵੀ ਤੁਹਾਡਾ ਇੰਤਜ਼ਾਰ ਕਰ ਰਹੇ ਨੇ ਵੀ ਕਦੋਂ ਨਿਰਮਲ ਜੀ ਠੀਕ ਹੋਣ ਅਤੇ ਤੁੰਬੇ ਵਾਲਾ ਬਾਪੂ ਦੁਬਾਰਾ 'ਚ ਜਿਹੜਾ ਸਟੇਜ 'ਤੇ ਧੁੰਮਾ ਪਾਓ। ਫਿਰ ਹੁਣ ਤੁਸੀਂ ਰੋਣਾ ਥੋੜ੍ਹਾ ਆ? ਰੋਂਦਾ ਨਹੀਂ ਮੈਂ ਬਿਲਕੁਲ, ਰੋਂਦਾ ਨਹੀਂ ਮੈਂ ਬਿਲਕੁਲ, ਰੋਂਦਾ ਨਹੀਂ। ਹਾਂ, ਮੈਂ ਬੇਬੀ ਚਾਨਣ ਨੂੰ ਆਇਆ ਮੈਂ। ਕਿੰਨਾ ਕਿੰਨਾ ਸਮਾਂ ਹੋ ਗਿਆ ਮੈਮ ਇਹਨਾਂ ਨੂੰ ਇੱਥੇ ਆਇਆ ਨੂੰ? ਸਾਡੇ ਕੋਲ ਜੀ 10 ਕੁ ਦਿਨ ਹੋਏ। ਹਾਂਜੀ, ਪਹਿਲਾਂ ਤਾਂ ਮੈਮ ਕਹੂੰਗੀ ਵੀ ਇੱਦਾਂ ਰੋਵੋ ਨਾ, ਆਪਾਂ ਨੇ ਹੌਸਲਾ ਜ਼ਰੂਰ ਦੇਣਾ ਇਹਨਾਂ ਨੂੰ। ਬੀਬੀ ਜੀ ਵੀ ਦੁਖੀ ਹੋ ਗਏ, ਦੇਖ ਲਓ ਤੁਸੀਂ ਰੋਣ ਲੱਗੇ, ਬੀਬੀ ਜੀ ਵੀ ਰੋਣ ਲੱਗ ਗਏ। ਹਾਂਜੀ। ਅੱਛਾ, ਫਿਰ ਹੁਣ ਕੀ ਕਰਦੇ ਹੁੰਦੇ ਹੋ ਸਾਰਾ ਦਿਨ? ਸਵੇਰੇ ਉੱਠਦੇ ਹੋ, ਕੀ ਕਰਦੇ ਹੋ ਸਾਰਾ ਦਿਨ ਦੀ ਕੀ ਰੂਟੀਨ ਰਹਿੰਦੀ ਆ? ਸਵੇਰੇ ਮੈਂ ਚਾਹ ਪੀ ਕੇ ਮੈਂ ਆਪਣਾ ਪਾਠ ਕਰਦਾ, ਫਿਰ ਮੈਂ ਸਵੇਰੇ ਯਾਦ ਕਰਦਾ ਮੈਂ ਬੀਬੀ ਦੇ ਚਾਨਣ ਨੂੰ, ਮਨ ਸਮਨ ਸੱਚੇ ਤੇ ਤੇ ਦਾ ਚੱਲਣ ਵੀ ਲਾ ਲੈਣਾ, ਤੁੰਬੀ ਵਜਾਉਣ ਵੀ ਲਾ ਲੈਣਾ, ਗਾਣ ਵੀ ਲਾ ਲੈਣਾ। ਹਾਂਜੀ, ਦੇਖੋ ਜੀ, ਇੱਕ ਮੈਂ ਛੋਟਾ ਜਿਹਾ ਗੀਤਕਾਰ ਹਾਂ, ਯਾਨੀ ਤੇਜੀ ਸੁਜੂਮਾ ਮੇਰਾ ਨਾਮ ਹੈ ਜੀ, ਤੇ ਇਹ ਇੱਕ ਮੇਰੇ ਦੋਸਤ ਦੇ ਕੋਲ ਕੁਛ ਸਾਲ ਪਾਨਮਾ ਪਿੰਡ ਰਹੇ ਨੇ, ਜਿਹਦਾ ਨਾਮ ਪੂਰਨ ਕਮਲ ਹੈ ਜੀ, ਅਤੇ ਇਹਨਾਂ ਨਾਲ ਮੇਰਾ ਕੰਟੈਕਟ ਹੋਇਆ ਜੀ ਚੰਡੀਗੜ੍ਹ। ਮੈਂ 1-2 ਗੀਤਾਂ 'ਚ ਇਹਦਾ ਮਤਲਬ ਤੁੰਬਾ ਵਜਵਾਇਆ ਆਪਦੇ ਗੀਤਾਂ ਦੇ ਵਿੱਚ, ਮੈਂ ਛੋਟੇ ਛੋਟੇ ਕੋਈ ਨਾ ਕੋਈ ਪ੍ਰੋਜੈਕਟ ਕਰਦਾ ਰਿਹਾ। ਇਹ ਕਹਿੰਦੇ ਵੀ ਤੇਜੀ ਜੀ ਮੈਨੂੰ ਤੁਸੀਂ ਇੱਥੋਂ ਲੈ ਜਾਓ, ਅਤੇ ਮੈਂ ਇਹਨਾਂ ਨੂੰ ਇਹਦਾ ਉੱਥੇ ਜਦੋਂ ਗਿਆ ਜੀ ਲੈਣ ਵਾਸਤੇ, ਅਤੇ ਮੈਂ ਨਹੀਂ ਕਹਿ ਸਕਦਾ ਉਸ ਟਾਈਮ ਇਹ ਬਿਲਕੁਲ ਇਹਨਾਂ ਦਾ ਕਮਰਾ ਸਾਫ਼ ਸੀਗਾ,
सारा कुछ ठीक सी ब्रदर नाल सी ते इन्ना मेरा दिल की जो ये गए जी एक घबरा गए उत्थे जानी ए ऐं कहन लगे तेजी सुजुमा तेरे नाल ही जाना तेजी सुजुमा तेरे नाल ही जाना मैनू घरे लै चल मैं मित्र सीगे जी मेरे दोस्त सीगे जी ये ਅਤੇ ਮਤਲਬ ਕਿ ਮੈਂ ਇਹਨਾਂ ਦਾ ਰੋਣਾ ਜਾਂ ਇਹਨਾਂ ਨੂੰ ਪ੍ਰਭਾਵਕ ਹੋਏ ਜਦੋਂ ਇਹ ਮੈਂ ਉਹ ਨਹੀਂ ਚੱਲ ਸਕਿਆ ਜੀ ਨਹੀਂ ਸਹਾਰ ਸਕਿਆ ਜੀ ਉਹ ਫਿਰ ਮੈਂ ਅਤੇ ਆਪਣਾ ਸ਼ਿਵਦੀਪ ਜੀ ਅਤੇ ਅਸੀਂ ਇੱਥੇ ਇਹਨਾਂ ਨੂੰ ਇੱਥੇ ਲੈ ਕੇ ਆਏ ਜੀ ਅਤੇ ਇਸ ਤੋਂ ਬਾਅਦ ਇੱਥੇ ਕਲਾਕਾਰ ਵੀ ਬਹੁਤ ਪਹੁੰਚੇ ਹੋਰ ਕਲਾਕਾਰ ਜਿਨ੍ਹਾਂ ਨੂੰ ਮੈਂ ਤਾਂ ਹੁਣ ਸਪਸ਼ਟ ਸ਼ਬਦਾਂ 'ਚ ਫੇਸਬੁੱਕ ਹੀ ਕਹੂੰਗਾ ਜੀ ਮੈਂ ਹਾਲੇ ਤੱਕ ਇਹਦੀ ਆਪਣੀ ਫੇਸਬੁੱਕ 'ਤੇ ਵੀ ਕੋਈ ਫੋਟੋ ਨਹੀਂ ਪਾਈ ਜੀ ਨਾ ਕਿਤੇ ਮੈਂ ਅਖਬਾਰ ਦੇ ਵਿੱਚ ਮਤਲਬ ਉਹ ਦਿੱਤਾ ਕਲਾਕਾਰ ਕਹਿੰਦੇ ਜਿਹੜਾ ਆ ਤਾੜੀਆਂ ਦਾ ਭੁੱਖਾ ਹੁੰਦਾ ਹੈ ਸਰੋਤਿਆਂ ਦੀਆਂ ਤਾੜੀਆਂ ਦਾ ਭੁੱਖਾ ਹੁੰਦਾ ਕਿੱਥੇ ਲੱਖਾਂ ਲੋਕਾਂ ਦੇ ਵਿੱਚ ਵਿਚਰਨਾ ਅਤੇ ਇੱਕ ਹਾਲਾਤ ਇੱਦਾਂ ਦੇ ਆ ਗਏ ਵੀ ਉਹਨਾਂ ਨੂੰ ਲੋਕ ਲਾ ਕੇ ਘਰ ਦੇ ਵਿੱਚ ਰੱਖਣਾ ਤਾਂ ਉਹ ਕਿਤੇ ਨਾ ਕਿਤੇ ਬੰਦਾ ਜ਼ਿਆਦਾ ਮੈਂਟਲੀ ਹਿੱਟ ਤਾਂ ਹੋਊਗਾ ਹੀ ਇਸੇ ਚੀਜ਼ ਤੋਂ ਮੈਂ ਪ੍ਰਭਾਵਿਤ ਹੋਇਆ ਜੀ ਕਿਉਂਕਿ ਇੱਥੇ ਵੀ ਇੱਥੇ ਮੈਮ ਬੈਠੇ ਨੇ ਦੇਖੋ ਹੈ ਨਾ ਅਤੇ ਸਰ ਜੀ ਬੈਠੇ ਨੇ ਇੱਧਰ ਵੀ ਇੱਥੇ ਉਹ ਇੱਕ ਲੋਕ ਦੇ ਵਿੱਚੋਂ ਬਾਹਰ ਆਉਣਗੇ ਅਤੇ ਮੇਰਾ ਪਿੰਡ ਨੇੜੇ ਹੀ ਹੈ ਸਜੂਮਾ ਵੀ ਚੱਲ ਸੁਬਹਾ ਸ਼ਾਮ ਮੈਂ ਦੋ ਤਿੰਨ ਟਾਈਮ ਇੱਥੇ ਆਉਂਦਾ ਵੀ ਹਾਂ ਅਤੇ ਇਹਦਾ ਪਤਾ ਲੈ ਕੇ ਜਾਂਦਾ ਮੇਰੇ ਨਾਲ ਇਹ ਬਹੁਤ ਖੁਸ਼ ਰਹਿੰਦੇ ਨੇ ਜਾਣਦੇ ਨੇ ਹੁਣ ਵੀ ਤਾਂ ਹਾਂ ਹੁਣ ਜੀ ਵੀ ਕਹਿਣਗੇ ਅਤੇ ਮੈਨੂੰ ਨੇੜੇ ਲਾਓ ਜੀ ਹੁਣ ਮੈਨੂੰ ਕਹਿਣਗੇ ਪੂਰਾ ਮੈਨੂੰ ਯਾਦ ਵੀ ਕਰਦੇ ਨੇ ਜੀ ਜਦੋਂ ਦਿਲ ਮੰਨਦਾ ਮਤਲਬ ਅਤੇ ਹੁਣ ਜਿਹੜਾ ਇੱਕ ਦੋ ਦਿਨ ਮਤਲਬ ਹੋ ਗਏ ਨੇ ਇਹ ਮੈਡਮ ਨੇ ਮਤਲਬ ਇਹਨਾਂ ਦੀ ਇੰਨੀ ਇੰਨੀ ਸੇਵਾ ਕਰਕੇ ਇੰਨੀ ਸੇਵਾ ਕਰਕੇ ਹੁਣ ਇਹਨਾਂ ਨੇ ਮੇਰੀ ਯਾਦ ਵੀ ਇਹਨੂੰ ਭੁਲਾ ਤੀ ਮੇਰੀ ਵੀ ਯਾਦ ਘੱਟ ਕਰ ਰਹੇ ਨੇ ਹੁਣ ਜਦੋਂ ਮੈਂ ਉਹਨਾਂ ਸਜੂਮਾ ਜੀ ਸਤਿ ਸ਼੍ਰੀ ਅਕਾਲ ਹੁਣ ਨਹੀਂ ਅੱਗੇ ਮੈਨੂੰ ਕਹਿੰਦੇ ਸੀ ਮੈਨੂੰ ਇੱਥੋਂ ਵੀ ਲੈ ਜਾ ਇੱਥੋਂ ਵੀ ਮੈਨੂੰ ਕਹਿਣ ਲੱਗ ਗਏ ਸੀਗੇ ਜੀ ਹਾਂਜੀ ਇੱਥੋਂ ਵੀ ਕਹਿਣ ਲੱਗ ਗਏ ਸੀ ਮਾਹੌਲ ਜਿਹੜਾ ਰੱਖਿਆ ਹੋਇਆ ਮੈਂ ਦੇਖ ਰਹੀ ਸੀ ਅੱਛਾ ਮੈਂ ਅੰਤ ਦੇ ਵਿੱਚ ਜ਼ਰੂਰ ਕਹੂੰਗੀ ਵੀ ਆਪਣਾ ਨੰਬਰ ਅਤੇ ਆਸ਼ਰਮ ਦਾ ਪ੍ਰੋਪਰ ਐਡਰੈਸ ਜਿਹੜਾ ਜ਼ਰੂਰ ਦੱਸ ਦਿਓ ਆਸ਼ਰਮ ਦਾ ਐਡਰੈਸ ਬਾਬਾ ਸਾਹਿਬ ਦਾਸ ਵਿਰਦ ਆਸ਼ਰਮ ਘਰਾਚੋ ਹੈ ਜੀ ਅਤੇ ਨੰਬਰ 9417666026 ਹੈ 9417666026 ਬਹੁਤ ਬਹੁਤ ਧੰਨਵਾਦ ਸੋ ਅਕਸਰ ਕੇ ਕਿਹਾ ਜਾਂਦਾ ਹੈ ਵੀ ਦੁੱਖ ਵੱਧਦੇ ਵੱਧਦੇ ਕਿਤੇ ਨਾ ਕਿਤੇ ਜਿਹੜੀ ਆ ਦਵਾਅ ਬਣ ਜਾਂਦੇ ਨੇ ਵੀ ਦੁੱਖ ਦਾ ਘੇਰਾ ਜਦ ਇੰਨਾ ਕੁ ਵੱਧ ਜਾਂਦਾ ਹੈ ਵੀ ਕਿਤੇ ਨਾ ਕਿਤੇ ਦਵਾਈਆਂ ਦਾ ਰੂਪ ਲੈ ਲੈਂਦਾ ਆ ਉਮੀਦ ਕਰਦੀ ਹਾਂ ਵੀਡੀਓ ਜਿਹੜੀ ਆ ਸ਼ੇਅਰ ਕਰੂੰਗੇ ਤਾਂ ਕਿ ਜਿਹੜੇ ਹੋਰ ਲੋਕ ਸਰੋਤੇ ਇਹਨਾਂ ਨੂੰ ਪਿਆਰ ਕਰਨ ਵਾਲੇ ਨੇ ਉਹਨਾਂ ਤੱਕ ਇਹ ਵੀਡੀਓ ਪਹੁੰਚੇ ਦੇਖਣ ਉਹ ਕਿਸ ਹਾਲਾਤਾਂ ਦੇ ਵਿੱਚ ਜਿਹੜੇ ਨੇ ਗੁਜ਼ਰ ਰਹੇ ਨੇ ਨੰਬਰ ਦੇ ਦਿੱਤਾ ਹੈ ਕਿਸੇ ਨੇ ਮੁਲਾਕਾਤ ਕਰਨੀ ਹੈ ਕਿਸੇ ਨੇ ਗੱਲਬਾਤ ਕਰਨੀ ਹੈ ਤਾਂ ਨੰਬਰਾਂ 'ਤੇ ਜ਼ਰੂਰ ਕਰ ਸਕਦੇ ਨੇ ਮੈਨੂੰ ਹੇਮਨਪ੍ਰੀਤ ਕੌਰ ਨੂੰ ਦਿਓ ਇਜਾਜ਼ਤ ਜੁੜੇ ਰਹੋ NRI ਪੰਜਾਬੀ TV ਦੇ ਨਾਲ ਧੰਨਵਾਦ